अस्सलामुअलैकुम। ओह सॉरी, हमें आप भी डर गए, बहुत ही ऊंची बोल भैया, सॉरी सॉरी। अस्सलामुअलैकुम नादरीन, चंगी बड़ी अख लगी सी मेरी, अस्सलामुअलैकुम। इन्हें मैं एक दिन ना फैसलाबाद लाहौर कला गड्डी रात के टाइम नेरा तो मैं आ रहा स्लो 70-80 की स्पीड से ना लाहौरों फैसलाबाद, तो हल्की हल्की सर्दी धुंद भी, तो कला तो मैनू ना एवं तनहाई जी फील हुई कि यार रोड भी कला, तो मैं छिक मारी तो अपनी छिक तो आवाज तो डर के तो मैं गड्डी मसा अपनी छिक तो डर गड्डी छिक दी गल ले क्लैप हो जाए मैं छिक मारी है तो छिक मार के मैं डर गया तो मैं तेज नसाती मैं कहा भजो चल गई पता नहीं की नाक जोड़े आहो तो गड्डी के सारी जेड़े आल खसले सीगे ओही तुसी चले केड़े ओ जेड़ा गड्डी आहो ओ मैं तेरे गलती फस रहा हां नादरी गेम खेलते आपा मैं तेरे बड़ा मैं गलती फस रहा हां लो जी आल कसियां दा पिंड आल कसी मतलब सुस्त इन्ने क सुस्त सारे ही सुस्त आल कसिए ओ सोचदे यार अपना भी ना कोई नाजम होना चाहिए कोई पिंड का वड्डा चौधरी नाजम होना चाहिए वोट तो असी ना कहते यार वोट पाने जोड़ा सब तो सुस्त होएगा ना पूरे पिंड जो सब तो सुस्त उन्हों अपना अपना मुंतखब करना मुंतखब प्रधानमंत्री उन्होंने चुना ओके लो जी वोटिंग होंगी तो एक जोड़ा बिल्कुल नेस्ती का मारिया बई तौबा का मुकाम जो हिल ही नहीं रहा नैश वो जित जाता हक भी वह बनता स हूँ जित जाता तो अगले दिन ना रोड के बंदे को ताश खेड चार पाँच बटी तो उन्होंने लागों वो 160 की स्पीड तो लंघता गड्डी वो गड्डी का नंबर देते कहते वो मारे गए लुटे गए कि वोट पाते वो है तो सुस्त से इनू की होने सा गेड़ा किया रात में 40-50 बंदे वो घर लामा लैके चौरी साहब है ज्यादती असी तुम इस वोट पाए कि तुम सब तो सुस्त हम नैश हाँ 160 की स्पीड से गड्डी पिंड चो वह कहता यार गल सुनो मैं सवेरे उठा भाई गड्डी च बैठा वा गड्डी नू सलम मारिया मेरा एकदम अचानक रेस ते पैर आया मैं क्या की चकना हुण रहा है सुस्ताल कस दे मारे हाय हाय कहता मेरा रेस ते पैर आ गया मैं क्या चल की चकना जान दियो कहता कोई वाह वाह वो महान नजर दे के आते हैं कि सरकार है नज़र थोड़ी सानू माफ कर दो साढ़े को गुस्ताखी होने लगी तेरे गुलशन से ज़्यादा वीरान कोई वीराना ना हो इस दुनिया में कोई तेरा अपना तो क्या बेगाना ना हो अपना तो क्या बेगाना ना हो बाबा पशे मा हो के रोए तू खुशी को तरसे मेरे दुश्मन तू मेरी दोस्ती को तरसे सही नहीं गाया फिर किस दिन सही गाऊंगा भाई तुसी फैसल नहीं सुनिया पूरा पश्चिम लो जी नादरे लो जी अज का शो हैगा भाजन एक दूजे नु चपेड़ा मारनी है यार गेम मेरी गल सुनो तुसी भी नादरी मेरी गल सुनो पता कि वो एकदम वो ना बन जाया करो ये क्या है ये गलत है ये आप गलत कर रहे हैं ये तो यार गेम माइंड रिलैक्स कराया करो यार ईजी दिमाग में ईजी रखा करो तुसी भी तो साढ़े टक्कर बर्बाद यार तुसी थ्री स्टूजिस फिल्म वेखी है थ्री स्टूजिस देखो कोई देखो तुसी यार उहदे च एक्टर दे विच मारदे ने एक दूजे नूं थ्री स्टूजिस दे विच मारदे ने एक दूजे नूं टमा ठीक है ना इत्थों वाल फड़ के तां कर देंदे ने ठाबा चपेड़ा एक्ट करते हैं बच्चे हसते हैं यार मजा लेंगे ने वो ये नहीं होंगे कि भी रिस्पैक्ट डिसरिस्पैक्ट वाला एलीमेंट ना बिच ठोक दिया करो जस्ट इंजॉय करया करो अच्छा तुसी ये फिर फाइनल दस दियो कल जड़ी चपेड़ मारनी है चपेड़ मारनी है मैं इतने सिटांगा चैनबुत सिटांगा जिहड़ा हार गया वो चपेड़ पैनी है जिहड़ा जित गया उन्हें मारनी है ठीक है जी जिहड़ा जित गया उन्हें मारनी है जिहड़ा हार गया वो पैनी है लेकिन चपेड़ इमानदारी ना सही टकावी मारनी है
ਬਗੈਰ ਲਿਹਾਜ਼ ਤੋਂ ਜੀ ਤੁਸੀਂ ਵੈਸੇ ਕਦਮ ਮਰਵਾ ਦਿਓ ਸਾਡੇ ਕੋਲੋਂ ਤੇ ਚਪੇੜ ਅਗਲੀ ਗੱਲ ਸੁਣੋ ਮਜ਼ੇ ਦੀ ਚਪੇੜ ਖਾ ਕੇ ਤੇ ਬਿਲਕੁਲ ਅਗਲੇ ਨੂੰ ਇਹ ਨਹੀਂ ਮਹਿਸੂਸ ਹੁੰਦਾ ਨਾ ਕਿ ਤੂੰ ਮੇਰੇ ਚਪੇੜ ਮਾਰੀ ਆ ਤੇ ਕੋਈ ਨਾ ਕੋਈ ਵੱਡਾ ਲਫ਼ਜ਼ ਉਹਦੀ ਤਾਰੀਫ਼ 'ਚ ਕਹਿਣਾ ਔਰ ਉਹਦੇ ਵੱਲ ਦੇਖ ਕੇ ਮੁਸਕਰਾਉਣਾ ਹਾਂ ਜਿਹਨੇ ਚਪੇੜ ਮਾਰੀ ਹੈ ਨਾ ਚਪੇੜ ਖਾ ਕੇ ਉਹਦੇ ਵੱਲ ਦੇਖ ਕੇ ਮੁਸਕਰਾਉਣਾ ਔਰ ਬਿਲਕੁਲ ਤੁਹਾਡੇ ਚਿਹਰੇ 'ਤੇ ਨਾ ਹੋਵੇ ਕਿ ਵੀ ਤੈਨੂੰ ਇਹਨੇ ਚਪੇੜ ਮਾਰੀ ਕੋਈ ਕੋਈ ਕਿਸੇ ਕਿਸੇ ਨਾਲ ਗੁੱਸਾ ਔਰ ਉਹਦੀ ਤਾਰੀਫ਼ ਕਰਨੀ ਹੈ ਵੱਡੀ ਇਹ ਅਸਲ ਗੇਮ ਆ ਇਹ ਤੁਹਾਡੀ ਐਕਟਿੰਗ ਦਾ ਇਮਤਿਹਾਨ ਆ ਲਿਆਓ ਜੀ ਲਓ ਜੀ ਨਾਜ਼ਰੀਨ ਇਹ ਪੰਜਾਂ ਵਾਲਾ ਠੀਪਾ ਸਿੱਕਾ ਪਾਂਚ ਕਾ ਦਿਸ ਇਜ਼ ਵੁੱਡ ਪੀਸ ਜਿਹੜੀ ਚਿਪਬੋਰਡ ਕਾ ਪੀਸ ਹੈ ਇਸ ਕੇ ਉੱਪਰ ਹਮ ਐਸੇ ਫੈਂਕੇਗੇ ਪਹਿਲੇ ਦੋ ਲੋਕ ਆਏ ਕੌਣ ਦੋ ਲੋਕ ਆਤੇ ਹੈ ਦੋ ਲੋਕ ਕੌਣ ਆਏਗੇ ਪਹਿਲੇ ਆਪਾਂ ਭਰਾਵਾਂ ਉਹਨਾਂ ਨੂੰ ਜਾਣਦੇ ਤੂੰ ਆਓ ਜਾਣਗੇ ਕੌਣ ਕੌਣ ਜਾਣਗੇ ਦੋਵੇਂ ਉਹ ਆਪਸ ਹੀ ਕਰਨਗੇ ਜੋ ਕਰਨਗੇ ਚਲੋ ਜੀ ਨਹੀਂ ਪਹਿਲੇ ਤੁਸੀਂ ਦੋਵੇਂ ਨਹੀਂ ਭਾਈ ਪਹਿਲੇ ਆ ਤੁਸੀਂ ਨਹੀਂ ਤੁਸੀਂ ਦੋਵੇਂ ਆਓ ਪਹਿਲੇ ਇੱਕ ਪੰਜ ਤੇ ਇੱਕ ਚੰਦ ਪੰਜ ਤੇ ਚੰਦ ਉਸਤਾ ਜੀ ਮੈਂ ਇਹਦੇ ਨਾਲ ਨਹੀਂ ਖੇਡਣਾ ਉਹ ਚੱਲ ਪੁਰਾਣੀ ਮੁੱਢੀ ਹੋ ਗਈ ਤੁਸੀਂ ਪੁਰਾਣੀ ਮੁੱਢੀ ਗਾਣਾ ਖੇਡੋ ਦੋਵੇਂ ਤੂੰ ਯਾਰ ਤੂੰ ਚੱਲ ਇਹਦੇ ਨਾਲ ਤੂੰ ਫੈਸਲ ਤੂੰ ਹਰ ਜਗ੍ਹਾ ਤੇ ਕਲੇਸ਼ ਪਾਈ ਹੁੰਦੀ ਆ ਗੇਮ ਕਰਦੇ ਪਏ ਤੂੰ ਜ਼ਾਤੀ ਕਿਉਂ ਜਾਣਾ ਉਹਨਾਂ ਨੂੰ ਮੈਂ ਮਿੱਠੇ ਨਾਲ ਖੇਡਣੀ ਮੇਰਾ ਚੈਲੰਜ ਹੈ ਉਹਨੂੰ ਆ ਯਾਰ ਚੈਲੰਜ ਕਾਦਾ ਭਾਈ ਇਹ ਕਹਿੰਦਾ ਤੇ ਮੈਂ ਵੀ ਨਹੀਂ ਇਹਦੇ ਨਾਲ ਖੇਡਣਾ ਤੋਕੜ ਮੱਝਰ ਕਾ ਨਜ਼ਾਰਾ ਅੱਛਾ ਆਓ ਜੀ ਤੁਸੀਂ ਦੋਵੇਂ ਆਓ ਆਓ ਭਾਈ ਨੇ ਚੰਦ ਤੇ ਪੰਜ ਪੰਜ ਠੀਕ ਹੈ ਜੀ ਹਾਂਜੀ ਠੀਕ ਹੈ ਜੀ ਹਾਂਜੀ ਚੰਦ ਤੇ ਪੰਜ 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 ਚੰਦ ਪੰਜ ਪੰਜ ਚੰਦ ਪੰਜ ਚੰਦ ਫਾਈਵ ਹਾਂਜੀ ਤੇਰਾ ਫਾਈਵ ਹਾਂਜੀ ਮੂਨ ਆ ਗਿਆ ਤੇਰੀ ਆਤਮਾ ਹੱਥੀ ਆ ਮੇਰੇ ਇੱਥੋਂ ਲਿਖੀ ਆ ਉਲਟੀ ਉਲਟੀ ਹਰਕਤ ਨੀ ਕਰਨੀ ਇਸ ਕਿਸਮ ਦੀ ਸਿੱਧੀ ਕਰਾਂਗਾ ਠਹਿਰ ਜਾ ਫਰੀਦ ਤੇਰੀਆਂ ਆਲੂ ਪਕੌੜੀਆਂ ਬਾਹਰ ਕੱਢ ਦਿਆਂਗਾ ਮਾਰ ਕੇ ਲਾਫਾ ਇਧਰ ਆ ਜਾ ਲਓ ਜੀ ਭਾਈ ਮੇਰੀ ਗੱਲ ਸੁਣ ਲਓ ਫੌਰਨ ਯਾਨੀ ਕਿ ਤੁਸੀਂ ਇਹ ਚਪੇੜ ਪਈ ਹੈ ਮੂੰਹ ਸਿੱਧਾ ਕਰਕੇ ਤੇ ਪਹਿਲੇ ਸਮਾਈਲ ਦੇਣੀ ਦਿਲੋਂ ਠੀਕ ਦਿਲੋਂ ਸਮਾਈਲ ਦੇਣੀ ਉਸ ਤੋਂ ਬਾਅਦ ਇੱਕ ਤਾਰੀਖੀ ਜੁਮਲਾ ਕਹਿਣਾ ਇਹਦੀ ਮੁਹੱਬਤ 'ਚ ਕਿ ਤੂੰ ਇਹਦੇ ਨਾਲ ਪਿਆਰ ਕਿੰਨਾ ਕਰਦਾ ਤਾਰੀਖੀ ਜੁਮਲਾ ਕਹਿਣਾ ਠੀਕ ਹੈ ਜੀ ਚਲੋ ਜੀ ਤੇ ਕਿੰਨੇ ਮੌਕੇ ਉਸਤਾ ਜੀ ਇੱਕ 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 ਬੈਠੇ ਚਲੋ ਜੀ ਇੱਕ ਮਿੰਟ ਭਾਜੀ ਇੱਕ ਮਿੰਟ ਐਸ ਹੱਥ ਨਾ ਮਾਰ ਲਾ ਮੈਂ ਕਹਿੰਦਾ ਬੇਫਿਕਰ ਹੋ ਜਾ ਜਰਾ ਘਰ ਫੋਨ ਕਰ ਦੇ ਚੱਲ ਸਹੀ ਸੋਹਣੀ ਤੈਨੂੰ ਮੈਂ ਕਹਿੰਦਾ ਗਲੀ 'ਚ ਗਾਣਾ ਗਾਉਂਦਾ ਫਿਰੇਗਾ ਚਲੋ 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 ਕੋਈ ਲੱਫੜ ਸੇ ਨਾ ਮਾਰੇ ਮੇਰੇ ਦੀਵਾਨੇ ਕੋ ਚਲੋ ਚਲੋ ਮੇਰੀ ਆਖਰੀ ਗੇਮ ਜੇ ਆ ਜਾ ਆ ਜਾ ਭਾਜੀ ਤੁਸੀਂ ਜਦੋਂ ਤਿੰਨ ਕਿਹੜਾ ਉਦੋਂ ਲਾਫਾਉਣਾ ਗਣੋ ਤਿੰਨ ਚਲੋ ਜੀ 1 2 3 ਤੈਨੂੰ ਮੌਲਾ ਖੈਰਾ ਕਰੇ ਤਾਰੀਫ ਸਹੀ ਦਿਲੋਂ ਦਿਲੋਂ ਤਾਰੀਫ ਦਿਲੋਂ ਤਾਰੀਫ ਦਿਲੋਂ ਲਾੜਿਆ ਸ਼ਹਿਜ਼ਾਦਿਆ ਐ ਗੁੱਸਾ ਨਹੀਂ ਹੋਣਾ ਚਾਹੀਦਾ ਵਿੱਚ ਮੁਹੱਬਤ ਜੀਂਦਾ ਰਹੋ ਵਸਦਾ ਰਹੋ ਤੇਰੀ ਓਏ ਬਕਵਾਸ ਪਿੱਛੇ ਜਾ ਚਲੋ ਜੀ ਸੋਰੀ ਸਾਹਿਬ ਹੋਰ ਹਾਂ ਚਲੋ ਜੀ ਲਾਫੇ ਹੁੰਦੇ ਆ ਲਾਵਾ ਕਰੀ ਦਿਓ ਜੀ ਓਏ ਇਹ ਨਿਕਲ ਗਿਆ ਇਹ ਨਿਕਲ ਗਿਆ ਹੌਲੀ ਮਾਰ ਲਈ ਦੀ ਹੁੰਦੀ ਆ ਮਾਰ ਆਓ ਜੀ ਆਓ ਜੀ ਆ ਜੀ ਅੱਗੇ ਆਓ ਅੱਗੇ ਆਓ ਆ ਜਰਾ ਤੋਕੜ ਟੈਪ ਇਹਨੂੰ ਲਿਆਓ ਮੇਰੇ ਮੁਕਾਬਲੇ ਤੇ ਫੈਸਲ ਸਾਹਿਬ ਅੱਗੇ ਮੇਰੇ ਨਾਲ ਖੇਡਦਾ ਰਹਿੰਦਾ ਵਸਤਾ ਜੀ ਆ ਜਾ ਲਓ ਜੀ ਨਾਜ਼ਰੀਨ ਮਹਾਨ ਦੁਸ਼ਮਣ ਆਪਸ ਜਿਹੜੇ ਆ ਗਏ ਨੇ ਆਪਣੇ ਸਾਹਮਣੇ ਵੱਡਾ ਹੀ ਮੁਕਾਬਲਾ ਹੋਏਗਾ ਭਾਜੀ ਚੰਦ ਇਹ ਗੰਦਿਆ ਉਸਤਾਦ ਜੀ ਮੈਂ ਉਹਦੇ ਮਾਰ ਲਈ ਚੰਦ ਕੇ ਪੰਜ ਚੰਦ ਚੰਦ ਜਾਏਗਾ ਪਤਾ ਜੇ ਚੰਦ ਚੰਦ ਕੇ ਸਾਥ ਹੀ ਜਾਏਗਾ ਲੱਗ ਜਾਊਗਾ ਪਤਾ ਹੁਣ ਚੰਦ ਚੰਦ ਪੰਜ ਆ ਆ ਪੰਜ ਆਹਾ ਮਾਰ ਗੋ ਵੇ ਕਿੰਨਾ ਕਵੀਏ ਠੀਕ ਹਾਂ ਚੱਲ ਯਾਰ ਚਲੋ ਉਸਤਾਦ ਜੀ ਮੈਂ ਕੋਈ ਗੱਲ ਕਰਨੀ ਸੀ ਮੈਂ ਇਹਦੇ ਥੱਪੜ ਨਹੀਂ ਮਾਰਨਾ ਇਹ ਮੁੜ ਕੇ ਮੈਨੂੰ ਕੁੱਟਦਾ ਨਹੀਂ ਅੱਜ ਦੀ ਗੇਮ ਅੱਜ ਦੀ ਆ ਅੱਜ ਦੀ ਗੇਮ ਦਾ ਕੋਈ ਦਿਲੋਂ ਪਤਾ ਨਹੀਂ ਸਿਰਫ ਗੇਮ ਹੋ ਰਹੀ ਆ ਮੁੜ ਕੇ ਤੁਸੀਂ ਚੱਲ ਔਰ ਤੁਹਾਡੀ ਐਕਟਿੰਗ ਦਾ ਇਮਤਿਹਾਨ ਆ ਕਿ ਥੱਪੜ ਖਾਣ ਤੋਂ ਫੌਰਨ ਬਾਅਦ ਤੁਸੀਂ ਉਹਦਾ ਬਿਲਕੁਲ ਅਗੇਂਸਟ ਰਿਐਕਟ ਕਰਨਾ ਹਾਂ ਇਹਦੇ ਨਾਲ ਪਹਿਲੇ ਸਮਾਈਲ ਦੇਣੀ ਉਸ ਤੋਂ ਬਾਅਦ ਇਹਨੂੰ ਇੱਕ ਵੱਡੀ ਕੋਈ ਦੁਆ ਦੇਣੀ ਆ ਚਲੋ ਮੁੜ ਕੇ ਤੁਸੀਂ ਚੱਲ ਜਾਣਾ ਉਹ ਨਹੀਂ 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 ਕੁਛ ਨਹੀਂ ਮੈਂ ਇੱਥੇ ਆ ਉਹ ਬਾਅਦ ਚ ਕੁੱਟ ਭਾਈ ਦੱਸੋ ਗੇਮ ਆ ਕਿ ਨਹੀਂ ਫੈਸਲ ਸਾਹਿਬ ਗੇਮ ਆ ਜੀ ਉਹ ਕਹਿਣ ਡਿਆ ਕਿ ਨਹੀਂ ਮਾਰ ਨਹੀਂ ਤੂੰ ਕਹਿ ਦੇ ਨਾ ਤੂੰ ਤੂੰ ਰਿਲੈਕਸ ਕਰ ਤੂੰ ਕਹ ਗੇਮ ਆ ਯਾਰ ਗੇਮ ਆ ਫੈਸਲ ਕੀ ਹੋ ਗਿਆ ਚਲੋ ਗੇਮ ਆ ਭਾਈ ਬਾਅਦ ਚ ਗੇਮ ਆ ਚੱਲ ਬਾਅਦ ਦਾ ਬਾਅਦ ਚ ਦੋ ਤਿੰਨ ਦਿਨਾਂ ਦਾ ਜਿਹੜਾ ਹਿਸਾਬ ਹੈ ਨਾ ਕਰ ਲਾ ਗੇਮ ਆ ਗੇਮ ਠੀਕ ਆ ਆ ਮੁੰਦਰੀ ਲਾ ਨਹੀਂ ਨਹੀਂ ਮੈਂ ਨਹੀਂ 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 ਇਹ ਨਹੀਂ ਇਹ ਜ਼ਿਆਦਤੀ ਹੈ ਮੁੰਦਰੀ ਲਾ ਚਲੋ ਜੀ ਚਲੋ ਉਹ ਤੂੰ ਆ ਵੇਖੋ ਉਸਤਾਦ ਜੀ ਥੁੱਕ ਲਾਣ ਯਾਰ ਤੂੰ ਇਹ ਕੀ ਗੱਲ ਉਹਨੇ ਵੀ ਲਾਇਆ ਸੀ ਥੜੇ ਦਾ ਮੂੰਹ ਇੱਥੇ ਰੱਖ ਇੱਥੇ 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 ਹਿੰਦ ਮੂੰਹ ਵੇਖ ਲਓ ਫਿਰ
ਐਂਗਲ ਤਾਂ ਬਣਾ ਰਿਹਾ ਨਾ, ਤੂੰ ਵੀ ਬਣਾ ਲਈ। ਅੱਛਾ ਮੈਂ ਕਰ ਦੇਣਾ ਠਹਿਰ, ਥੋੜ੍ਹਾ ਅੱਗੇ ਕਰ ਇੱਥੇ। ਮਿੱਠੇ ਤੂੰ ਮੇਰਾ ਵੀਰ ਹੈਗਾ ਤੇ ਗੁਸਤਾਖੀ ਨਾ ਕਰੀ, ਮੈਂ ਤੈਨੂੰ ਕਹਿਣ ਦੇ ਜ਼ਮਾਨਾ ਉਸਤਾਦ ਜੀ ਦੀਆ ਲੱਗ ਜੂਗਾ। ਚੱਲ ਚੱਲ ਜ਼ਰਾ ਸਹੀ ਤਰ੍ਹਾਂ ਪਰਖੇ ਡਾਉਂਦਾ, ਸਹੀ ਲਪਾਕਾ ਮਾਰ ਕੇ ਜ਼ਰਾ ਪੂਰਾ ਮਿੱਠੇ। ਉਹ ਤੇਰੀ ਘਰ ਉਹ ਮਰ ਗਿਆ ਉਹ ਇੰਦਾ ਬਸ ਖੁਸ਼ ਰਹਿ ਮਿੱਠੇ, ਤੈਨੂੰ ਅੱਲਾ ਪਾਕ ਹੋਰ ਦਵੇ ਮਿੱਠੇ। ਸਮਾਈਲ ਵੀ ਦਿਓ ਨਾ, ਸਮਾਈਲ ਵੀ। ਅੱਖ ਚੁੰਗਲ ਮਿੱਠੇ ਬਦੀ ਖੈਰ ਅੱਖ ਚੁੰਗਲ ਮਾਰਤੀ ਗੇਮ ਆ ਤੁਹਾਡੇ ਸਾਹਮਣੇ ਹਟਣੇ, ਬਾਅਦ ਚ ਮੈਨੂੰ ਬਹੁਤ ਕੁੱਟਣਾ ਸੀ। ਨਹੀਂ ਕੁੱਟਦਾ, ਚੱਲ ਚਲੋ ਜੀ ਉਰੇ ਆਓ ਹੁਣ। ਹਾਂਜੀ ਤੁਸੀਂ ਦੋਵੇਂ ਹੁਣ ਪੰਜ ਕੇ ਚੰਦ, ਚੰਦ ਕੇ ਪੰਜ, ਚੰਦ ਚੰਦ ਤੇਰਾ ਫਾਈਵ, ਤੇਰਾ ਫਾਈਵ ਇਹਦਾ ਚੰਦ। ਆ ਜਾ ਮਿੱਠੇ ਆ ਜਾ, ਇੱਧਰ ਆ ਜਾ ਤੂੰ, ਇੱਧਰ ਆ ਜਾ ਮਿੱਠੇ ਆ ਜਾ। ਸੋਹਣੀ ਮੇਰਾ ਬਦਲਾ ਲੈਣਾ ਹੀ ਤੂੰ, ਮੈਂ ਇੰਨਾ ਬੇਫਿਕਰ ਹੋ ਜਾ ਇੱਕ ਮਿੰਟ ਉਹ ਮਾਰ ਨਹੀਂ ਤੂੰ ਇਸ ਹੱਥ ਨਾ ਵਾ ਬੜਾ ਕਿਤੇ ਲਾਉਂਦਾ ਤੂੰ ਪਰਲੀ ਆ। ਸੋਹਣੀ ਭਾਈ ਕਿੰਨਾ ਪਿਆਰ ਆਪਣੇ ਤੇ ਯਾਰ, ਮੈਂ ਚੱਲ ਮਿੱਠੇ ਕੋ ਪੂਰੇ ਪੂਰੇ ਭਾਰ ਨਾਲ ਲਾਫਟਰ ਦੇ ਕੇ ਵੱਡੀ ਗੱਲ ਕਰਨੀ, ਕੋਈ ਵੱਡੀ ਮੁਹੱਬਤ ਦਾ ਇਜ਼ਹਾਰ ਕਰਨਾ। ਚਲੋ ਚਲੋ ਮਿੱਠਿਆ ਗਰੀ ਕੱਢ ਦੇਗਾ ਤੇਰੇ ਦਿਮਾਗ ਦੀ ਮਾਰ। ਚੱਲ ਯਾਰ ਚੱਲ ਚੱਲ ਚੱਲ, ਇੰਨਾ ਟਾਈਮ ਹੀ ਹੈ ਨਹੀਂ ਭਾਜੀ। ਚਲੋ ਭਾਜੀ ਚਲੋ ਆਪਣਾ ਕਿੰਨਾ ਪਿਆਰ ਆ ਯਾਰ, ਅੱਗੇ ਆ ਮੈਨੂੰ ਆਪਣੀ ਵਾਰੀ ਦੇ ਸਕਦਾ ਖੁਸ਼ੀ ਨਾਲ? ਨਹੀਂ ਤੂੰ ਵੀ ਆਪਣੀ ਵਾਰੀ ਦਿੱਤੀ ਉਹਨੂੰ। ਚੱਲ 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 ਚਲੋ ਜੀ ਸੋਹਣੀ ਸਾਹਿਬ, ਇੱਕ ਮਿੰਟ ਥੋੜੇ ਅੱਗੇ ਕਰਾਓ ਜੀ ਅੱਗੇ ਹੋ ਅੱਗੇ। ਓਏ ਯਾਰ ਆ ਕਰਨ ਦੇ ਆ ਯਾਰ, ਤੂੰ ਆ ਕਿਹੜੀ ਹਲਕਤ ਹੈ ਯਾਰ, ਤੂੰ ਕਰਦਾ ਨਹੀਂ ਸੀ ਕਿਜਿਆ। ਲੈ ਪੈਦਲ ਚੱਲ ਨਹੀਂ ਤੂੰ, ਚੱਲ ਚੱਲ ਯਾਰ ਉਸਤਾਦ ਜੀ ਨੂੰ ਸਮਝਾਓ ਵੀ ਪਿੱਛੇ ਮਾਰ ਕੇ ਕੰਮ ਨਹੀਂ ਆ ਅੱਗੇ ਅੱਗੇ ਮੈਂ ਤੌਲ ਦੇ ਕਿਸ਼ਤਾਂ ਪੂਰੀਆਂ ਹੋਣ ਦੇ ਦੀਆਂ ਕਿਸ਼ਤਾਂ, ਅੱਠ ਚੁੰਗਲ ਮਾਰੀ ਤੂੰ ਮੇਰੇ ਸਵਾ ਓਏ ਤਮੂ ਸਦਕ ਮੂੰਹ ਦੇ ਪਾਣੀ ਲਾਉਣਾ ਤੂੰ। ਚੱਲ ਹਾਂ ਸਵਾ ਮਹੀਨਾ ਚੱਕਰ ਨਹੀਂ ਰੁਕਣਗੇ ਇਹਦੇ। ਓਏ ਤੂੰ ਮਾਰਨ ਵਾਲੀ ਗੱਲ ਕਰ, ਤੂੰ ਪਹਿਲੇ ਆਪਣਾ ਜੰਤਰੀ ਖੋਲ ਲੈਣਾ ਵੇਚਣ ਵਾਲੀ। ਚੱਲ ਦੇਖੀ ਇੱਕ ਮਿੰਟ, ਚਲੋ ਇੱਕ ਮਿੰਟ ਭਾਜੀ ਕੀ ਗੱਲ, ਨਾਪ ਲੈਣ ਲੱਗਾ ਤੂੰ ਮੇਰਾ ਇੱਕ ਮਿੰਟ। ਲੈ ਸੋਹਣੀ ਕਦਰ ਚੱਲ ਚੱਲ ਚੱਲੋ ਜੀ ਚੱਲੋ ਜੀ ਭਾਜੀ ਗਿਣੋ ਤਿੰਨ, ਵਨ ਤਿੰਨ ਟੂ ਥ੍ਰੀ। ਓਏ ਯਾਰ ਸੋਹਣੀ ਤੂੰ ਬਹੁਤ ਜ਼ਾਲਮ ਆਦਮੀ, ਇਹ ਟਾਸ ਤੇ ਹੈ ਜੀ, ਇੱਥੇ ਗੇਮ ਹੋ ਰਹੀ। ਸੋਹਣੀ ਤੇਰੀ ਔਲਾਦ ਦੀ ਖੈਰ ਹੋ ਰਹੀ ਆ, ਤੇਰੇ ਬੱਚਿਆਂ ਦੀ ਖੈਰ ਸੋਹਣੀ ਭਾਈ, ਜਵਾਨੀਆਂ ਮਾਣ, ਮਾਲਕ ਤੇਰੀ ਜ਼ਿੰਦਗੀ ਕਰੇ। ਇਹ ਦੁਬਾਰਾ ਨਹੀਂ ਨਹੀਂ ਚੈਨਲ ਸਬਸਕ੍ਰਾਈਬ ਕਰ ਦਿਓ ਹੁਣ ਯਾਰ। ਥੱਲੇ ਕਿੰਨੇ ਕਮੈਂਟ ਚ ਕਹਿਣਾ ਯਾਰ ਜ਼ਿਆਦਤੀ ਆ, ਤੁਸੀਂ ਇੱਦਾਂ ਕੀਤਾ ਭਾਈ, ਕੋਈ ਜ਼ਿਆਦਤੀ ਨੀ, ਤੁਹਾਡੀ ਮਿਹਰਬਾਨੀ। ਅੱਜ ਮੈਂ ਚਾਵਾਂ ਪਿਆਵਾਂਗਾ, ਨਾਲ ਤੁਹਾਨੂੰ ਕੇਕ ਖਵਾਵਾਂਗਾ, ਨਾਲ ਮੈਂ ਤੁਹਾਨੂੰ ਚਿਪਸ ਖਵਾਵਾਂਗਾ। ਅੱਜ ਦੀ ਪਾਰਟੀ ਮੇਰੇ ਲੋਕੋ, ਅੱਜ ਤੁਸੀਂ ਬਹੁਤ ਟਫ ਸ਼ੋਅ ਕੀਤਾ। ਨਹੀਂ ਅੱਜ ਸਾਹਮਣੇ ਪਾ ਦਿਓ ਚੀਜ਼ਾਂ। ਨਹੀਂ ਨਹੀਂ ਅੱਜ ਤੁਸੀਂ ਬਹੁਤ ਟਫ ਸ਼ੋਅ, ਜਿੱਦੋਂ ਚਪੇੜਾ ਵੀ ਪਾ ਲਿਆ ਤੇ ਚਾਹ ਵੀ ਪਾ ਦਿਓ। ਮੈਂ ਚਾਹਾਂ ਪਲਾਨਾ ਸਾਰਿਆਂ ਨੂੰ, ਮੈਨੂੰ ਜਿਤਾਓ, ਮੈਂ ਮਿੱਠੇ ਦੇ ਚਪੇੜ ਮਾਰਨੀ ਹੈ ਉਸਤਾਦ ਜੀ। ਰੁਪਈਆ 500 ਮੈਨੂੰ ਕੈਸ਼ ਦੇ, ਮੈਂ ਮੇਰੀ ਤਨਖਾਹ ਜੋ ਕੱਟ ਲੈਣਾ ਉਸੇ ਦਿਨ, ਫਿਰ ਮਾਰ ਲਈ। ਉੱਚੀ
ਬਹੁਤ ਵੀ ਸੋਹਣੀ ਬਹੁਤ ਭੈੜੀ ਮਾਰੀ ਭਾਜੀ ਕਾਟੀ ਨਾਸ਼ ਕਹਾਤ ਹੈ ਇਹ ਮੇਰੇ ਪੱਠੇ ਖਿੱਚੇ ਗਏ ਕਾਸ਼ੀ ਭਾਈ ਰੱਸੀ ਬੰਨ ਕੇ ਰੱਖਿਆ ਕਰ ਇਹਨਾਂ ਨੂੰ ਕੀ ਗੱਲ ਬੱਕਰਾ ਪੈਂਦਾ ਪੱਠਿਆਂ ਨੂੰ ਕਿਹਨਾਂ ਨੂੰ ਪੱਠਿਆਂ ਨੂੰ ਕਹਿੰਦਾ ਪੱਠੇ ਖਿੱਚੇ ਓਏ ਆ ਪੱਠੇ ਆ ਦੂਜੇ ਆ ਉਸਤਾਦ ਜੀ ਇਹ ਸਾਰੀਆਂ ਗੱਲਾਂ ਛੱਡੋ ਉਸਤਾਦ ਜੀ ਚਾਚਾ ਬੂਟਾ ਅੱਜ ਥੋੜਾ ਸੁਣਾ ਦੇ ਆਹਾ ਵੱਡੀ ਫਰਮਾਇਸ਼ ਉਸਤਾਦ ਜੀ ਅੱਜ ਅੱਜ ਮੈਂ ਵੇਖਿਆ ਉਹ ਕਲਿੱਪ ਉਹ ਇੱਕ ਦੇ ਵਿੱਚ ਉਸਤਾਦ ਜੀ ਤੁਸੀਂ ਕਿਹਾ ਕਹਿੰਦਾ ਅਮੇ ਦੀ ਮੋਟਰਸਾਈਕਲ ਕਿੱਥੇ ਕਹਿੰਦਾ ਚਾਚਾ ਬੂਟੇ ਟੀ ਟੀ ਪਾਪਾ ਅੱਛਾ ਉਹ ਵੀ ਪ੍ਰੋਗਰਾਮ ਯਾਰ ਉਹ ਵੀ ਲਹਿਦਾ ਹੀ ਲੋਕਾਂ ਦੀ ਪਸੰਦ ਆ ਉਹ ਵੀ ਉਹਦੇ 'ਚ ਸਭ ਤੋਂ ਮਜ਼ਾ ਵੀ ਕਾਲਾਂ ਆਉਂਦੀਆਂ ਨੇ ਨਾ ਲੋਕਾਂ ਦੀਆਂ ਅਤੇ ਕਾਲ ਆਉਂਦੀ ਹੈ ਅਤੇ ਕਾਲ 'ਤੇ ਆਪਣਾ ਮਸਲਾ ਦੱਸਦੇ ਨੇ ਲਓ ਜੀ ਕਾਲ ਇੱਕ ਆਈ ਹੈ ਅਤੇ ਕਿੰਨੀ ਕੁ ਸਮਾਲੈਸ ਕਾਲ ਆ ਸਮਾਰਟਿਸਟ ਅਤੇ ਛੋਟੀ ਕਹਿੰਦਾ ਅਸਲਾਮ ਵਾਲੇਕਮ ਜੀ ਵਾਲਕਮ ਸਲਾਮ ਅਸਲਾਮ ਵਾਲੇਕਮ ਜੀ ਅਤੇ ਬੰਦ ਕਰ ਗਿਆ ਕਿਹੜੀ ਗੱਲ ਅੱਲਾ ਦੀ ਕਸਮ ਮੈਂ ਕਾਲ ਕੀਤੀ ਯਾਨੀ ਚਾਰ ਵਾਰੀ ਦੋ ਵਾਰੀ ਉਹਨੇ ਕਹਿਣਾ ਮਤਲਬ ਕਿ ਅਸਲਾਮ ਵਾਲੇਕਮ ਜੀ ਵਾਕ ਸਲਾਮ ਅਸਲਾਮ ਵਾਲੇਕਮ ਜੀ ਵਾਕ ਸਲਾਮ ਚਾਰ ਦਫ਼ਾ ਸਲਾਮ ਹੀ ਆਹ ਕਾਲ ਬਣ ਸਤਾਰੀ ਨੂੰ ਚਾਚਾ ਬੂਟਾ ਵਿੱਚ ਕਹਾਂ ਨਹੀਂ ਨਹੀਂ ਹਾਂ ਜੀ ਨਹੀਂ ਜਾ ਨਹੀਂ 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 ਉਹ ਇੱਕ ਸ਼ੋਅ 'ਚ ਨਾ ਬਿੱਲੀ ਆ ਜਾਂਦੀ ਹੈ ਜੈਨਵਨ ਜੈਨਵਨ ਬਿੱਲੀ ਫਿਰ ਰਹੀ ਅੱਗੇ ਅਤੇ ਹੁਣ ਦੇਖ ਰਿਹਾ ਕਹਿੰਦਾ ਲਓ ਜੀ ਨਾ ਜਣੀ ਨਾ ਜੈ ਸਕਣ ਉਹ ਆ ਬਿੱਲੀ ਤਾਂ ਕੱਢੋ ਬਿੱਲੀ ਫੇਜਣ ਇੰਡੀਆ ਵਿੱਚ ਆ ਪ੍ਰੋਗਰਾਮ ਖੜਾ ਖੇਤ ਸਵਾ ਪ੍ਰੋਗਰਾਮ ਆ ਵਿੱਚੇ ਬਿੱਲੀਆਂ ਫਿਰਦੀਆਂ ਵਿੱਚੇ ਕਬੂਤਰ ਫਿਰਦੇ ਆ ਵੱਡਾ ਪ੍ਰੋਗਰਾਮ ਕਰੀ ਫਿਰਦੇ ਆ ਕੱਢਣ ਨੂੰ ਬਾਹਰ ਔਰ ਪਤਾ ਕਹਿੰਦਾ ਹੈਲੋ ਹਾਂ ਕੌਣ ਸਾ ਬੋਲ ਰਿਹਾ ਕਿੱਥੋਂ ਬੋਲ ਰਿਹਾ ਆਸ਼ਕ ਦੀ ਤੇ ਦੂਜੀ ਆਵਾਜ਼ ਨਾ ਯਾਰ ਮੇਰੀ ਗੱਲ ਸੁਣ ਬੂਟੇ ਉਹਦੀ ਆਹ ਆਵਾਜ਼ ਸੀ ਬੂਟਾ ਜੀ ਤੁਸੀਂ ਗੱਲ ਸੁਣੋ ਆਹੋ ਉਹਨਾਂ ਨੇ ਟਰੈਕ ਰੱਖਿਆ ਸੀ ਕਿ ਉਹਨੇ ਬਹਿਰੀ ਜਹਾਜ਼ ਦੀਆਂ ਸਜ਼ਾਵਾਂ ਦੱਸਣੀਆਂ ਨੇ ਮਸ਼ਹੂਰ ਸੀ ਉਹ ਵੀ ਚਾਚਾ ਨੂੰ ਬੂਟ ਇੱਕ ਬੰਦਾ ਤਲਾਕ ਦਾ ਮਸਲਾ ਲੈ ਕੇ ਆਈ ਬੁੱਢੀ ਆਪਣੀ ਤੋਂ ਕਹਿ ਓਏ ਆਸ਼ਕ ਛੈਣ ਉਹ ਦਸ ਯਾਰ ਦਾ ਕੀ ਕਰਨਾ ਯਾਰ ਉਹਦਾ ਤਲਾਕ ਵਿਚਾੜੀ ਦਾ ਕਰ ਜਾਂ ਕੋਈ ਤੇਰੀ ਮਿਹਰਬਾਨੀ ਆ ਯਾਰ ਨਾ ਕਰਿਆ ਕਰ ਆਸ਼ਕ ਛੈਣ ਤਲਾਕ ਦਾ ਦੱਸ ਉਹਨੂੰ ਤਾਂ ਬੰਦਾ ਯਾਰ ਉਹਨੂੰ ਤਾਂ ਦਾ ਮਾਰਦਾ ਬੇ ਵਿਚਾੜੀ ਦਾ ਮੂੰਹ ਕਿੱਦਾਂ ਦਾ ਕਰਤਾ ਉਹਨੇ ਮਾਰ ਮਾਰ ਕੇ ਵੇਲਾ ਬਾਰਾਂ ਬੈਠਣਿਆ ਕਰ ਇੱਥੇ ਮੂੰਹ ਬਣਾ ਕੇ ਬਾਦਲ ਕਾ ਮੂੰਹ ਬਣਾ ਕੇ ਬੈਠਾ ਰਿਹਾ ਕਰ ਮਸਲੇ ਵੀ ਹੱਲ ਕਰਦੇ ਕੋਈ ਯਾਰ ਇੱਕ ਮਿੰਟ ਹੈ ਜੇ ਬੂਟੇ ਮੈਂ ਤੈਨੂੰ ਦੱਸਦਾ ਇਹਨਾਂ ਦਾ ਜਿਹੜਾ ਮਸਲਾ ਨਾ ਬਾਜੀ ਦਾ ਮੈਂ ਸਾਰੀ ਕੰਡੀਸ਼ਨ ਸਮਝ ਗਿਆ ਉਹ ਅਗਰ ਇਹਨਾਂ ਦਾ ਬੰਦਾ ਹੁਣ ਕੋਈ ਇਹਨਾਂ ਨੂੰ ਮਾਰੇ ਤਸ਼ੱਦਦ ਕਰੇ ਨਾ ਤੇ ਬਹਿਰੀ ਜਹਾਜ਼ 'ਚ ਬਗੈਰ ਟਿਕਟ ਤੋਂ ਚੜੋ ਤੇ 6 ਮਹੀਨੇ ਸਜ਼ਾ ਤੇ 2000 ਰੁਪਇਆ ਜੁਰਮਾਨਾ ਮਾਚਾ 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 ਮਾ ਕੋਈ ਗੱਲ ਕਰਨ ਦੇ ਵਿੱਚ ਬਹਿਰੀ ਜਹਾਜ਼ ਮਾਰ ਲੈਣਾ ਤੂੰ ਤੇਰਾ ਬਹਿਰੀ ਜਹਾਜ਼ ਦਾ ਬੇੜਾ ਗਰਕ ਹੋਵੇ ਛਾਲਾ ਕਿਤੇ ਆ ਦੇਖ ਬਾਜੀ ਜਾ ਛੱਡ ਕੋ ਨਹੀਂ ਹੁਣ ਤੇਰਾ ਮਸਲਾ ਜਾ ਨਿਕਲ ਜਾ ਕੰਮ ਕਰ ਚਾਚੇ ਬੂਟੇ ਨੇ ਕਾਲ ਆਉਂਦੀ ਸੀ ਅੱਛਾ ਉਹਦੀ ਆਖਰੀ ਲਫ਼ਜ਼ ਦੀ ਸਮਝ ਆਉਂਦੀ ਹੈ ਹਾਂਜੀ ਆ ਫੇਰ ਆ ਗਿਆ ਉੱਤੇ ਉਹ ਕੀ ਕਹੀ ਜਾਣਾ ਠੀਕ ਕੀ ਆ ਬੰਦ ਕਰਦਾ ਕਰੋ ਕਾਲ ਜੀ ਦੀ ਕਾਲ ਆਉਂਦੀ ਮਿਲਾ ਦਿੰਦੇ ਅੱਗੇ ਬੂਟੇ ਨੂੰ ਬੰਦ ਕਰਦੇ ਨੂੰ ਪਤਾ ਨੀ ਕੀ ਕਹੀ ਜਾਂਦਾ ਬੜਾ ਕਮਾਲ ਆਦਮੀ ਸੀ ਯਾਰ ਚਾਚਾ ਬੂਟਾ ਕਸਮ ਹੈ ਅੱਛਾ ਮੇਰੇ ਤੋਂ ਨਾ ਬਹੁਤ ਖਿੱਚਦੇ ਹੁੰਦੇ ਸੀ ਚਾਹ ਤੋਂ ਬਹੁਤ ਖਿੱਚਦੇ ਹੁੰਦੇ ਅਤੇ ਇੱਕ ਦਿਨ ਨਾ ਕਹਿੰਦੇ ਨਾਲ ਆਸ਼ਕ ਸੈਨ ਸੀ ਨਾ ਆਸ਼ਕ ਸੈਨ ਉਹ ਮੈਨੂੰ ਦੱਸ ਦਿੰਦੇ ਹੁੰਦੇ ਸੀ ਇਹਨੇ ਆਪਸ 'ਚ ਔਫ ਕੈਮਰਾ ਬੜਾ ਮਜ਼ਾ ਆਉਂਦਾ ਹੁੰਦਾ ਸੀ ਉਹਨਾਂ ਦਿਨਾਂ ਕਹਿੰਦੇ ਸਜਾਦ ਸਾਹਿਬ ਮੈਂ ਕਿਹਾ ਹਾਂਜੀ ਸ਼ੇਖ ਸਾਹਿਬ ਨੇ ਨਾ ਸ਼ੇਖ ਸਾਹਿਬ ਸੀ ਨਾ ਚਾਚਾ ਬੂਟਾ ਜੀ ਸ਼ੇਖ ਸਾਹਿਬ ਨੇ ਅੱਜ ਸੋਚਿਆ ਕਿ ਇਹਨਾਂ ਨੇ ਨਾ ਚਾਹ ਦਾ ਘੁੱਟ ਨਹੀਂ ਭਰਨਾ ਕਿ ਨਾ ਤੁਸੀਂ ਉਹਦੇ 'ਤੇ ਡੱਬਿੰਗ ਕਰਦੇ ਨਾ ਤਾਂ ਅੱਜ ਉਹਨਾਂ ਨੇ ਕਿਹਾ ਵੇਖੀ ਅੱਜ ਮੈਂ ਚਾਹ ਪੀਣੀ ਹੀ ਨਹੀਂ ਅਤੇ ਇਹਨੇ ਭੁੱਲ ਜਾਣਾ ਅਤੇ ਤੁਸੀਂ ਬਸ ਐਕਟਿਵ ਰਹਿਣਾ ਮੈਂ ਕਿਹਾ ਠੀਕ ਆ ਅਤੇ ਮੇਰੀ ਕਹਿੰਦੇ ਉਹਦੇ ਨਾਲ ਸ਼ਰਤ ਲੱਗੀ ਉਹਨੂੰ ਮੈਂ ਕਿਹਾ ਤੂੰ ਭੁੱਲ ਜਾਣਾ ਅਤੇ ਕਹਿੰਦਾ ਨਹੀਂ ਮੈਂ ਨਹੀਂ ਭੁੱਲਦਾ
ਹੁਣ ਹੋ ਰਿਹਾ ਤਾਂ ਮੇਰੀ ਚਾਹ ਧਿਆਨ ਤੇ ਚਾਹ ਪਈ ਆ ਕਰਦੇ ਕਰਦੇ ਨਾ ਥੋੜ੍ਹਾ ਖਿੱਚ ਕੇ ਅਤੇ ਉਹਨੇ ਚਾਹ ਫੜੀ ਆ ਦੇਣ ਮੈਂ ਲੱਖ ਦੀ ਲਾਣਤ ਤੇ ਵੀ ਲੱਖ ਦੀ ਲਾਣਤ ਤੇ ਮੈਂ ਤੇ ਤੁਹਾਡੇ ਦੋਵਾਂ ਤੋਂ ਬਹੁਤ ਹੀ ਲਾਣਤ ਅਤੇ ਤੂੰ ਦੇਖਣਾ ਜਿਹਦੇ 'ਚ ਕਬੂਤਰ ਆਏ ਲਓ ਜੀ ਨਾਜ਼ਰੀਨ ਮਾੜੇ ਸਾਥ ਇਹ ਹੈ ਔਰਤ ਬੈਠੀ ਹੈ ਔਰਤ ਇਸਕੇ ਇਸਕੀ ਪ੍ਰਾਪਰਟੀ ਕਾ ਕਿਸੇ ਨੇ ਕਬਜ਼ਾ ਵਾਹ ਕਬੂਤਰ ਕਬੂਤਰ ਆ ਗਏ ਨਾਜ਼ਰੀਨ ਇਸਕੀ ਪ੍ਰਾਪਰਟੀ ਕਾ ਮਸਲਾ ਹੈ ਇਸਕੀ ਪ੍ਰਾਪਰਟੀ ਇਸਕੇ ਜੋ ਭਾਈ ਹੈ ਉਸਕੋ ਹਿੱਸਾ ਇਹ ਕਿੱਥੋਂ ਆਇਆ ਆਸ਼ਕ ਸੈਨ ਇਸਕੀ ਪ੍ਰਾਪਰਟੀ ਕਾ ਮਸਲਾ ਹੈ ਕਬੂਤਰ ਵੀ ਆ ਗਏ ਇਸਕੇ ਭਾਈ ਇਸਕੋ ਹਿੱਸਾ ਨਹੀਂ ਦੇ ਰਹੇ ਆਏ ਕਿੱਧਰੋਂ ਆ ਇਸਕੇ ਭਾਈ ਇਸਕੋ ਹਿੱਸਾ ਨਹੀਂ ਦੇ ਰਹੇ ਨਾਜ਼ਰੀਨ ਤੋ ਇਸਕੇ ਭਾਈ ਇਸਕੋ ਹਿੱਸਾ ਨਹੀਂ ਦੇ ਰਹੇ ਤੋ ਉਹ ਯਾਰ ਇਹਨਾਂ ਨੂੰ ਬੰਦ ਕਰਾਓ ਯਾਰ ਮੇਰਾ ਪ੍ਰੋਗਰਾਮ ਡਿਸਟਰਬ ਹੋ ਰਿਹਾ ਵਿੱਚ ਵਿੱਚ ਇਹ ਕਬੂਤਰ ਫੜ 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 ਕਰੀ ਜਾਂਦੇ ਆ ਡਬਿੰਗ ਪਤਾ ਕੀ ਗੱਲ ਆ ਆ ਜਿਹੜੇ ਮੈਂ ਰੋਡ ਸ਼ੋਅ ਕਰਦਾ ਕੀਤੇ ਨਾ ਇਹਦੇ ਨਾਲੋਂ ਕਈ ਗੁਣਾ ਜ਼ਿਆਦਾ ਵੱਡਾ ਹਾਈ ਲੈਵਲ ਦਾ ਅਤੇ ਬਹੁਤ ਔਖਾ ਕੰਮ ਆ ਰੋਡ ਸ਼ੋਅ ਕੁਛ ਵੀ ਨਹੀਂ ਉਹਦੇ ਅੱਗੇ ਮਿਹਨਤ ਲੇਕਿਨ ਡਬਿੰਗ ਦਾ ਇੱਥੇ ਉਹਦਾ ਰਿਸਪੋਂਸ ਹੀ ਕੋਈ ਨਹੀਂ ਮਿਲਿਆ ਕੋਈ ਪਤਾ ਨਹੀਂ ਉਹ ਡਬਿੰਗ ਹੀ ਆ ਕੀ ਆ ਫਿਰ ਕੀ ਹੈ ਡਬਿੰਗ ਸਕ੍ਰਿਪਟ ਉਹਦੇ 'ਤੇ ਸਿੰਕ ਕਰਨਾ ਬੋਲਣਾ ਉਹਦਾ ਇੱਥੇ ਕੋਈ ਹੈ ਹੀ ਨਹੀਂ ਪਾਕਿਸਤਾਨ 'ਚ ਬਾਕੀ ਵੀ ਕੁਛ ਨਹੀਂ ਹੈਗਾ ਹਿਸਾਬ ਕਿਤਾਬ ਇੱਥੇ ਹਿਸਾਬ ਲਾ ਲਓ ਇੰਨੀਆਂ ਆਵਾਜ਼ਾਂ ਅੱਛਾ ਇਹ ਤੁਹਾਨੂੰ ਨਾ ਆਵਾਜ਼ ਕਿਸ ਦਿਨ ਆਪਾਂ ਪੂਰਾ ਸ਼ੋਅ ਤੁਹਾਨੂੰ ਮੈਂ ਕਰਾਂਗਾ ਕਿ ਮੈਂ ਟੋਟਲ ਕਿੰਨੀਆਂ ਡਿਫਰੈਂਟ ਆਵਾਜ਼ਾਂ 'ਚ ਡਬਿੰਗ ਕੀਤੀ ਹੈ ਡਿਫਰੈਂਟ ਡਿਫਰੈਂਟ ਉਹਦੇ ਥੋੜ੍ਹੇ ਥੋੜ੍ਹੇ ਉਹ ਵੀ ਇਕੱਠੇ ਕਰਾਂਗੇ ਤੁਹਾਨੂੰ ਮੈਂ ਰੈਫਰੈਂਸ ਵੀ ਦਿਆਂਗਾ ਕਿਹੜੇ ਕਿਹੜੇ ਸਟਾਈਲ ਕਿਹੜੇ ਕਿਹੜੇ ਕਲਿੱਪ ਵੀ ਕਲਿੱਪ ਹਾਂ ਜਿੱਦਾਂ ਬੱਟ ਦੇ ਭੱਟੀ 'ਚ ਓਏ ਭੱਠੀ ਗੱਲ ਸੁਣ ਲਾ ਅਤੇ ਉਹ ਅੱਗੋਂ ਅਤੇ ਫਿਰ ਉਹ ਜਿਹੜਾ ਓਏ ਭਾਅ ਜੀ ਮੈਂ ਤਾਂ ਉਹ ਜੇਲਰ ਜਿਹੜਾ ਅਤੇ ਉਹ ਤਿੰਨ ਚਾਰ ਉਹ ਫਿਰ ਇੱਕ ਚੂਹੇ ਇੱਕ ਮੈਂ ਮੌਸੰਡ ਕਿਤੇ ਚੱਕ ਹੁਣ ਉਹਦੇ 'ਚ ਇੱਕ ਕਰੈਕਟਰ ਬੋਲਿਆ ਉਹ ਯਾਰ ਇੱਧਰ ਨੂੰ ਗਿਆ ਚੂਹਾ ਇੱਧਰ ਨੂੰ ਗਿਆ ਫੱਡ ਨੂੰ ਇੱਧਰ ਨੂੰ ਗਿਆ ਉਹਦਾ ਹਸਟੈਲ ਸੀ ਉਹਦਾ ਮੂੰਹ ਇੱਦਾਂ ਦਾ ਅੱਛਾ ਮੈਂ ਇਹ ਨਹੀਂ ਡਬਿੰਗ ਕਰਦਾ ਸੀ ਕਿ ਵੀ ਮੈਂ ਇੱਦਾਂ ਦੀ ਕਰਾਂ ਉਹਦਾ ਮੂੰਹ ਦੱਸਦਾ ਸੀ ਮੈਨੂੰ ਕਿਸ ਦਿਨ ਨਾ ਬਾਬਾ ਜੀ ਆਪਣਾ ਡਬਿੰਗ ਵਾਲਾ ਪੂਰਾ ਸੈਸ਼ਨ ਬਹੁਤ ਸਾਰੇ ਲੋਕਾਂ ਨੇ ਨਹੀਂ ਦੇਖੀ ਹੋਣੀ ਉਹਦੇ 'ਚ ਵੀ ਉਹ ਡਬਿੰਗ ਦਾ ਵੀ ਕਿਸ ਦਿਨ ਸਾਰੀ ਕਿੰਨੀਆਂ ਟੋਟਲ ਆਵਾਜ਼ਾਂ ਨੇ ਉਹਦਾ ਫਿਰ ਟੋਟਲ ਲਿੰਕ ਦੱਸਾਂਗੇ ਲਿੰਕ ਨਹੀਂ ਉਹਦੇ ਵਿੱਚ ਟੋਟੇ ਚਲਾਵਾਂਗੇ ਇੱਕ ਇੱਕ ਲਾਈਨ ਚਲਾਈ ਜਾਵਾਂਗੇ ਠੀਕ ਹੈ ਜੀ ਲਓ ਜੀ ਲਿਆਓ ਜ਼ਰਾ ਥੋੜ੍ਹਾ ਜਿਹਾ ਮੂਡ ਫਰੈਸ਼ ਕਰੀਏ ਜ਼ਰਾ ਵਾਜਾ ਹਾਰਮੋਨੀਅਮ ਅੱਜ ਮੈਂ ਹੁਣੇ ਗਾਣਾ ਸੁਣਿਆ ਮੈਂ ਤੁਹਾਨੂੰ ਹੁਣੇ ਸੁਣਾਉਣਾ ਬੜਾ ਮਜ਼ੇਦਾਰ ਲਓ ਜੀ ਨਾਜ਼ਰੀਨ ਓਕੇ ਆ ਚੁੱਕੋ ਜੀ ਲਓ ਜੀ ਨਾਜ਼ਰੀਨ ਹਾਰਮੋਨੀਅਮ ਐ ਨਾ ਬਸ ਓਨਾ ਕੀ ਮੈਨੂੰ ਆਉਂਦਾ ਵਾ ਜਿੰਨਾ ਕੁ ਮੈਨੂੰ ਵਜਾਉਣਾ ਆਉਂਦਾ ਬਸ ਜਿੰਨਾ ਕੁ ਮੈਨੂੰ ਆਉਂਦਾ ਓਨਾ ਕੀ ਆਉਂਦਾ ਵਾ ਇਹਨੂੰ ਜ਼ਿਆਦਾ ਸਿਰ 'ਤੇ ਸਵਾਰ ਨਹੀਂ ਕਰਨਾ ਠੀਕ ਹੈ ਜੀ ਇੱਕ ਬੜਾ ਅੱਛਾ ਗਾਣਾ ਲਤਾ ਜੀ ਦਾ ਲਤਾ ਜੀ ਸਾਡੇ 'ਚ ਨਹੀਂ ਰਹੀਆਂ ਹੁਣ ਦੁਨੀਆਂ 'ਚ ਲੇਕਿਨ ਉਹਨਾਂ ਦਾ ਉਹਨਾਂ ਦੀਆਂ ਯਾਦਾਂ ਉਹਨਾਂ ਦਾ ਗਾਣਾ ਇੱਕ ਸੀ ਮੈਨੂੰ ਬੜਾ ਪਸੰਦ ਸੀ
थोड़ी जी थोड़ी दिल में तुझे बिठा के कर लूंगी मैं बंद आँखें पूजा करूंगी तेरी होके रहूंगी तेरी। यार फीलिंग कैसी है दिल में के कर लूंगी मैं बंद आंखें पूजा करूंगी तेरी होके रहूंगी तेरी। मैं देखूं तुझे प्यार न देखे सबसे तुझे छुपा के कर लूंगी मैं बंद आंखें पूजा करूंगी तेरी होके रहूंगी तेरी। वाह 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 उस्ताजी क्या बात यार तरसा ही बहुत बढ़िया लगता है उस्ताजी। एक गाना पता नहीं कितने लग जाता बंदे हूँ एक गाना दे बिंदिया चमकेगी चूड़ी खनकेगी बिंदिया चमकेगी चूड़ी खनकेगी तेरी नींद उड़ते उड़ जाए कजरा महकेगा गजरा महकेगा गड्डी तुर दिए ते टुर जाए लर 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 लर। मैंने माना हुआ तू दीवाना जुलम तेरे साथ हुआ मैंने माना हो मैंने माना हुआ तू दीवान। असल में होता ना होता है कि वो ना कोई पत्थर से ना मारे मेरे दीवाने को मेरे जलवों की खता है जो ये दीवाना हुआ। हाँ। मैं हूँ मुजरिम ये घर होश से बेगाना हुआ मुझे सूली चढ़ा दो कशोलों में जला दो बख्श दो इसको मैं तैयार हूँ मिट जाने को। वाह वाह। मतलब जिड़िया अकलमंद खवातीन ने ना खूबसूरत ओ विच्चों विच्चों अकलमंद जिहड़ियां ने मन दियां ने कि इहदा बेड़ा गर्क असी कीता है। सही गल हुण वी अकलमंद ना कि मैंने माना हुआ तू दीवाना जुलम तेरे साथ हुआ पर मैं कहां ले जाऊं अपने लौंग का लश्कारा इस लश्कारे समझ आई ये शायरी शायरी कितने है ना शायरी सुभान अल्लाह। उस्ताद जी वैसे डीपली लोग शायरी नु घट समझदे रहे ते लिरिक्स अपना म्यूजिक सुनदे यार क्या बात है यार लेकिन शायरी किड्डी जानदार कीती है यार। देखना एक एक सिंगर होंदा है जिन्हें अपनी तर्ज बनानी जिदा गुलाम अली साहब ने या जिहड़े गजल गायक अपनियां कंपोजिशनां बनाउंदे ने ठीक है जी अपनी बना ली अपनी गा ली बड़ी बड़ी अच्छी नो डाउट। वो किहड़ा सिंगर हुंदा है जिहड़ा हर मौसीकार की सोच से पूरा उतरदा उहदा गला क्या बात समझ आ रही ना। मतलब निसार बजमी साहब बना रहे ने तो उन्होंने भी पूरा उहदा गला ठीक है जी। मतलब ताफू साहब बना रहे तो उन्होंने भी पूरा मास्टर अब्दुल्ला साहब ने बनाया तो उन्होंने भी पूरा उधरों निशाद साहब ने बनाया तो उन्होंने भी पूरा वो किड्डे एक महान गले वाले सिंगर हुंदे बात है बाउंड्री किड्डी वसी होंगी हर मौसीकार की अपनी सोच आ हर मौसीकार का अपना हिसाब हों सुर लाने का वह कि सिंगर होंगे ने जो हर मौसीकार के पूरे उत्तर जो मर्जी बना ला सिखा देंगे इस तरह ही शायर एक शायर वह आ जिन्हें बगैर किसी गलबात तो अपने जेन च एक ख्याल लिया के उन्हें लिख देना। एक वो शायर है जिन्हें सिर से तीन चार बंदे बैठे थे कि भाजी इतने हीरवन आनी आ ए हीरवन का हिसाब आ इथे गाना वा इथे लिखो तो पक्का लिखते ने वो वड्डे शायर होंदे ओ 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
ਸਿਚੁਏਸ਼ਨਲ ਸ਼ਾਇਰੀ ਹੈ ਜੀ। ਹਾਂ ਇਹ ਨਾ ਅੱਛਾ ਦੇਖ ਉਹ ਕੀ ਗੱਲ ਹੈ ਨਾ, ਹੁਣ ਜਿੱਦਾਂ ਮੈਂ ਡਬਿੰਗ ਕਰਦਾ ਹੁੰਦਾ ਸੀ, ਮਤਲਬ ਤੁਸੀਂ ਡਬਿੰਗ ਕਰਦੇ ਹੋ ਜਾਂ ਤੁਸੀਂ ਕੋਈ ਐਸੀ ਕੰਮ ਕਰਦੇ ਜਿਹਦੇ 'ਚ ਤੁਹਾਨੂੰ ਇਜਾਜ਼ਤ ਨਹੀਂ ਹੁੰਦੀ। ਮੈਂ ਡਬਿੰਗ ਕਰਦਾ ਜਿੱਦਾਂ ਬੱਟ 'ਤੇ ਵੱਡੀ ਫਿਲਮ ਡੱਬ ਕੀਤੀ, ਮਤਲਬ ਮੈਂ ਉਹਨਾਂ ਦੇ ਮੁਕਾਬਲੇ 'ਤੇ ਨਹੀਂ ਕਹਿ ਰਿਹਾ, ਤੈਨੂੰ ਸਮਝਾਉਣ ਲਈ ਦੱਸ ਰਿਹਾ ਕਿ ਮੇਰਾ ਮੂਡ ਜੋ ਵੀ ਆ ਮੈਂ ਦੇਖਣਾ ਕਰੈਕਟਰ ਕੀ ਕਰ ਰਿਹਾ, ਮੈਂ ਆਪਣੇ ਮੂਡ 'ਚੋਂ ਨਿਕਲ ਕੇ ਉਹਦੇ ਮੂਡ 'ਚ ਵੜ ਕੇ ਅਤੇ ਡਬਿੰਗ ਕਰਨੀ। ਸਮਝ ਆ ਰਹੀ ਗੱਲ ਦੀ? ਇਸ ਤਰ੍ਹਾਂ ਹੀ ਮਤਲਬ ਮੈਂ ਵੀ ਇਹਨਾਂ ਕੋਲੋਂ ਸਿੱਖਿਆ ਲੋਕਾਂ ਕੋਲੋਂ ਕਿ ਯਾਰ ਕੀ ਲੋਕ ਸੀ। ਆਪਣੀ ਤਬੀਅਤ ਹੈਪੀ ਆ, ਕੋਈ ਮੈਨੂੰ ਦੁੱਖ ਨਹੀਂ, ਮੈਂ ਸ਼ਾਇਰ ਹਾਂ, ਮੇਰੇ ਕੋਲ ਪੈਸੇ ਵੀ ਆ, ਗੱਡੀ ਵੀ ਬਾਹਰ ਖੜ੍ਹੀ। ਇੱਕ ਬੰਦਾ ਕਹਿ ਰਿਹਾ ਭਾਅ ਜੀ ਦੁੱਖ ਲਿਖਣਾ, ਅਤੇ ਉਹਨੂੰ ਦੁੱਖ ਹੀ ਕੋਈ ਨਹੀਂ, ਅਤੇ ਉਹ ਲਿਖ ਰਿਹਾ ਤਾਂ ਇੰਝ ਲੱਗਦਾ ਸਾਰੀ ਦੁਨੀਆ 'ਚ ਸਭ ਤੋਂ ਬਹੁਤਾ ਦੁੱਖ ਹੀ ਇਹਨੂੰ ਵੀ। ਰਫੀ ਸਾਹਿਬ ਆਏ ਨੇ ਅਤੇ ਰਫੀ ਸਾਹਿਬ ਨੇ ਆ ਕੇ ਕਿਹਾ ਵੀ ਹੈਪੀ ਮੂਡ, ਰਫੀ ਸਾਹਿਬ ਮਤਲਬ ਇੱਕ ਹੈਪੀ ਇਨਸਾਨ ਸੀ, ਕੋਈ ਟੈਨਸ਼ਨ ਨਹੀਂ। ਮਤਲਬ ਉਹਨਾਂ ਨੂੰ ਕਿਹਾ ਜਾਂਦਾ ਕਿ ਭਗਵਾਨ ਕੇ ਆਦਮੀ, ਅੱਲਾਹ ਕੇ ਆਦਮੀ ਥੇ, ਖੁਦਾ ਕੇ ਆਦਮੀ ਥੇ, ਉਹ ਕੋਈ ਟੈਨਸ਼ਨ ਨਹੀਂ। ਹੱਸ ਮੁੱਖ 24 ਘੰਟੇ ਕੋਈ ਤਸਵੀਰ ਵੇਖ ਲਓ ਰਫੀ ਸਾਹਿਬ ਦੀ, ਇੱਕ ਸੀਰੀਅਸ ਤਸਵੀਰ ਮੈਨੂੰ ਵਿਖਾ ਦਿਓ ਤੁਸੀਂ ਯੂਟਿਊਬ, ਜਿਹੜੀ ਤਸਵੀਰ ਵੇਖੋਗੇ ਸਮਾਈਲ ਹੋਏਗੀ। ਉਹ ਬੰਦੇ ਨੂੰ ਕਹਿ ਰਿਹਾ ਕਿ ਵੀ ਤੂੰ ਮਤਲਬ ਚਾਂਦ ਕੋ ਢੂੰਡੇ ਪਾਗਲ ਸੂਰਜ, ਮਤਲਬ ਦੁੱਖ 'ਚ ਉਹ ਕਹਿ ਰਹੇ ਨੇ, ਅਤੇ ਗਾਣਾ ਰਿਕਾਰਡ ਕਰਕੇ ਫਿਰ ਸਾਰਿਆਂ ਨੇ ਗੌਰ ਪਈ ਕਿ ਉੱਧਰ ਮੌਤਾਂ ਪਾਤੀਆਂ ਨੇ। ਉਹ ਸਿੰਗਰ ਵੱਡੇ ਸਿੰਗਰ ਹੁੰਦੇ ਨੇ, ਉਹਨਾਂ ਦੀ ਬਾਉਂਡਰੀ ਬਹੁਤ ਵਸੀ ਬਾਉਂਡਰੀ ਹੈ, ਠੀਕ ਹੈ ਨਾ। ਹਾਂਜੀ, ਅਤੇ ਇਸ ਤੋਂ ਲਓ ਜੀ ਐਪ ਕੁਛ ਨਹੀਂ, ਨਾ ਸਾਡੇ ਕੋਲ ਸੁਰ, ਨਾ ਸਾਡੇ ਕੋਲ ਹੱਥ, ਕੋਈ ਸ਼ੁਗਲ ਮੇਲਾ ਕਰਦਾ, ਉਹ ਵੀ ਇਹਨਾਂ ਦੀ ਵਜ੍ਹਾ ਤੋਂ। ਇਹਨਾਂ ਨੇ ਚੌੜ ਕੀਤਾ ਮੈਨੂੰ, ਇਹ ਜਿਹੜੇ ਲੋਕ ਨੇ ਸਾਰੇ। ਹਾਂ ਤੂੰ ਕੀ ਉਹਨੂੰ ਕੈਮਰਾ ਨੂੰ ਕਹਿੰਦੇ ਆ, ਇਹ ਕੈਮਰਾ ਨਹੀਂ ਹੈਗਾ, ਇਹ ਹਜ਼ਾਰਾਂ ਲੋਕ ਬੈਠੇ। ਇਹਨਾਂ ਨੇ ਚੌੜ ਕੀਤਾ ਵੀ ਮੈਨੂੰ ਦਾਤ ਦੇ ਕੇ, ਅਤੇ ਮੈਂ ਸ਼ੋਖਾ ਹੋਇਆ, ਅਦਰਵਾਈਜ਼ ਮੈਂ ਕਿਸੇ ਦੇ ਅੱਗੇ ਨਹੀਂ ਗਾਉਂਦਾ, ਮੈਂ ਤੁਹਾਡੇ ਅੱਗੇ ਉੱਗੇ ਗਾ ਲੈਣਾ ਬਸ। ਉਹ ਸੁਣਾ ਦਿਓ। ਹਾਂ ਹਾਂ, ਆਵਾਜ਼ ਮੈਂ ਨਾ ਦੂੰਗਾ, ਚਾਹੂੰਗਾ ਮੈਂ ਤੁਝੇ ਸ਼ਾਮ, ਚਾਹੂੰਗਾ ਮੈਂ ਤੁਝੇ ਸਾਂਝ ਸਵੇਰੇ ਫਿਰ ਵੀ ਕਰ। ਅੱਛਾ ਤੁਸੀਂ ਹੁਣ ਪੈਰੋਡੀ ਕਰ ਰਹੇ ਸੀ ਨਾ, ਮੈਂ ਇੱਥੇ ਪੈਰੋਡੀ ਲਿਖੀ ਸੀ ਇਸ ਗਾਣੇ 'ਤੇ। ਉਦੋਂ ਨਾ ਪਤਾ ਨਹੀਂ ਕੀ ਹੋਇਆ ਸੀ, ਅਤੇ ਮੈਂ ਪੈਰੋਡੀ ਲਿਖੀ, ਇਲੈਕਸ਼ਨ ਸੀ ਪਤਾ ਨਹੀਂ ਕਿ ਮੈਨੇ ਤਾਂ ਕਰੇ ਚਾਹੇ ਹੱਥ ਤੂੰ ਜੋੜੇ ਪੈਸੇ ਵੀ ਦੇ ਪਾਵੇ ਬਹੁਤੇ ਜਾਂ ਥੋੜੇ ਅਬ ਵੋਟ ਮੈਂ ਨਾ ਦੂੰਗਾ, ਅਬ ਵੋਟ ਮੈਂ ਨਾ ਦੂੰਗਾ, ਮੈਨੇ ਤਾਂ ਕਰੇ ਚਾਹੇ ਹੱਥ ਤੂੰ ਜੋੜੇ। ਟੁੱਟਾ ਭੱਜਾ ਕਾਫੀ ਕੁਛ, ਅੱਜ ਦਾ ਪ੍ਰੋਗਰਾਮ ਕਾਫੀ ਲੰਬਾ ਹੋ ਗਿਆ ਲੋ ਜੀ। ਆਪਣਾ ਬਹੁਤ ਖਿਆਲ ਰੱਖਣਾ ਨਾਜ਼ਰੀਨ, ਇਨਸ਼ਾਅੱਲਾ ਕੱਲ ਫਿਰ ਤੁਹਾਡਾ ਮੁਲਾਕਾਤ ਹੋਏਗੀ। ਕਦੀ ਕਦੀ ਇਹ ਮੈਸੇਜ ਸੈਡ ਵੀ ਹੋ ਜਾਂਦਾ, ਕਿਉਂਕਿ ਜਿਹੜੇ ਕਾਮੇਡੀਅਨਸ ਹੁੰਦੇ ਨਾ ਕਾਮੇਡੀ ਕਰਨ ਵਾਲੇ, ਇਹਦੇ ਅੰਦਰ ਇੱਕ ਬਹੁਤ ਨਿਜ਼ਾਮ ਹੁੰਦਾ, ਤੁਹਾਡੇ 'ਚੋਂ ਬਹੁਤ ਸਾਰੇ ਲੋਕ ਸਮਝਦੇ ਨੇ, ਜਦੋਂ ਉਹ ਖੋਲ੍ਹਦਾ ਨਾ ਫਿਰ ਉਹ ਅਜੀਬ ਜਿਹੀ ਤਬੀਅਤ ਹੋ ਜਾਂਦੀ ਹੈ। ਅਤੇ ਖੈਰ ਹੱਸਦੇ ਰਹੋ, ਅਸੀਂ ਤੁਹਾਡੇ ਆਸਰੇ 'ਤੇ ਹੱਸਦੇ ਰਹਿੰਦੇ, ਤੁਸੀਂ ਸਾਡੇ ਆਸਰੇ, ਆਪਾਂ ਇੱਕ ਦੂਜੇ ਦੇ ਨਾਲ ਹੱਸਦੇ ਰਹਿੰਦੇ ਹਾਂ ਟੈਨਸ਼ਨ ਟੁਨਸ਼ਨ ਪਰੇ ਕਰਕੇ, ਠੀਕ ਹੈ ਜੀ। ਅਤੇ ਆਪਣਾ ਬਹੁਤ ਖਿਆਲ ਰੱਖਣਾ, ਲਵ ਯੂ, ਲਵ ਯੂ ਟੂ।